ਅੱਜ ਕੱਲ ਜੇ ਕੋਈ ਸੌਂਗ ਸਾਡੇ ਬੁੱਲਾਂ ਤੇ ਚੜਿਆ ਹੋਇਆ ਹੈ ਤੇ ਉਹ ਹੈ ਉਹਨੇ ਮੱਥਾ ਚੁੰਮਿਆ ਪਹਿਲਾਂ ਜਾਂ ਹੱਥ ਚੁੰਮੇ ਤੇਰੇ। ਪੰਜਾਬੀ 뮤직 ਇੰਡਸਟਰੀ ਦੇ ਵੈਰੀ ਟੈਲੈਂਟਡ ਆਰਟਿਸਟ ਐਮੀ ਵਿਰਕ ਐਂਡ ਜਾਨੀ ਨੇ ਤਾਂ ਇਸ ਸੌਂਗ ਦੇ ਨਾਲ ਕਮਾਲ ਹੀ ਕਰ ਦਿੱਤਾ ਹੈ। ਇਸ ਸੌਂਗ ਨੇ ਸਾਨੂੰ ਰਵਾਇਆ ਵੀ ਹੈ ਤੇ ਸਾਡੇ ਦਿਲ ਨੂੰ ਖੁਸ਼ ਵੀ ਬੜਾ ਕੀਤਾ ਹੈ। ਤੇ ਇਹ ਸੌਂਗ ਐਮੀ ਵਿਰਕ ਜੀ ਦਾ ਤਕਰੀਬਨ 1 ਸਾਲ ਬਾਅਦ ਇੱਕ ਸਿੰਗਲ ਟਰੈਕ ਸੀ। ਤੇ ਹੁਣ ਐਮੀ ਵਿਰਕ ਨੇ ਆਪਣੇ ਇੰਸਟਾਗ੍ਰਾਮ ਪੋਸਟ 'ਤੇ ਇੱਕ ਨਵੀਂ ਪੋਸਟ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਛੋਟੇ ਵੀਰ ਦਿਲਰਾਜ ਭੁੱਲਰ 뮤직 ਇੰਡਸਟਰੀ ਦੇ ਵਿੱਚ ਆਪਣਾ ਡੈਬਿਊ ਕਰਨ ਜਾ ਰਹੇ ਨੇ। ਉਹਨਾਂ ਦੇ ਸੌਂਗ ਦਾ ਪੋਸਟਰ ਤਾਂ ਰਿਲੀਜ਼ ਹੋ ਚੁੱਕਿਆ ਹੈ ਜਿਸ ਦਾ ਟਾਈਟਲ ਹੈ ਸੌਂ ਲੱਗੇ। ਤੇ ਐਮੀ ਵਿਰਕ ਨੇ ਕਿਹਾ ਹੈ ਕਿ ਸੌਂ ਲੱਗੇ ਗਾਣਾ ਸੱਚੀ ਬਹੁਤ ਵਧੀਆ ਹੈ। ਸੌਂਗ ਦੇ ਲਿਰਿਕਸ ਲਿਖੇ ਨੇ ਹੈਪੀ ਰਾਏ ਕੋਟੀ ਨੇ, ਮਿਊਜ਼ਿਕ ਦਿੱਤਾ ਹੈ ਸੁਖ ਬਰਾਰ ਨੇ ਤੇ ਵੀਡੀਓ ਕੀਤੀ ਹੈ ਜਗਦੀਪ ਸਿੱਧੂ ਨੇ। ਇਸ ਸੌਂਗ ਦੇ ਵਿੱਚ ਦਿਲਰਾਜ ਭੁੱਲਰ ਦੇ ਨਾਲ ਐਮੀ ਵਿਰਕ ਵੀ ਫੀਚਰ ਕਰਨਗੇ। ਸੌਂਗ ਦੇ ਪੋਸਟਰ ਨੂੰ ਦੇਖ ਕੇ ਇਹ ਅਸੀਂ ਗੈਸ ਕਰ ਸਕਦੇ ਹਾਂ ਕਿ ਇਹ ਗਾਣਾ ਇੱਕ ਰੋਮਾਂਟਿਕ ਟਰੈਕ ਜ਼ਰੂਰ ਹੋਵੇਗਾ। ਤੁਸੀਂ ਇਹ ਪੋਸਟਰ ਬਾਰੇ ਕੀ ਸੋਚਦੇ ਹੋ ਇਹ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਐਮੀ ਵਿਰਕ ਦੇ ਨਵੇਂ ਗਾਣੇ ਦੇ ਲਈ ਤੁਸੀਂ ਕਿੰਨੇ ਐਕਸਾਈਟਿਡ ਹੋ, ਆਪਣੀ ਐਕਸਾਈਟਮੈਂਟ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਾਲੀਵੁੱਡ ਤੇ ਬਾਲੀਵੁੱਡ ਨਾਲ ਜੁੜੀ ਇਹੋ ਜਿਹੀ ਹੋਰ ਅਪਡੇਟਸ ਦੇ ਲਈ ਤੁਸੀਂ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ gabru.com ਐਂਡ ਪ੍ਰੈਸ ਦ ਬੈਲ ਆਈਕਨ ਫਾਰ ਨੋਟੀਫਿਕੇਸ਼ਨ। gabru.com ਪੰਜਾਬ ਦਾ ਇੱਕੋ ਇੱਕ ਯੂਥ ਪੋਰਟਲ। Entertainment da desi punch.